चिट्टा फड़ाउण आए तस्करां नूं पिंड वालिआं ने घेरा पाया। देखो किवें फिल्मी स्टाइल दे विच इन्हां नूं काबू कीता। गड्डी छड के भज्जण लगे सी पर पिंड वालिआं ने घेरा पा लिया, अपनियां गड्डियां ला के राह ब्लॉक कर दिता ते इन्हां तस्करां नूं काबू करके पुलिस दे हवाले कर दिता है। पैरां दे भार मूल कोई बैठे ये दोनों नौजवान तस्कर ने पिंड दे विच तस्करी करन आए सी, चिट्टा फड़ाउण आए सी। इस गल दी सू लोकां नूं लगी पिंड दिआं तां पिंड दिआं लोकां दे वल्लों इन्हां नूं फिल्मी स्टाइल दे विच घेरा पा के काबू कर लिया गया। सीसीटीवी तस्वीरां देख सकदे हो कि एक नौजवान पहला इन्हां दी गड्डी कोल आउंदा है, पुछगिछ करदा है क्योंकि इन्हां दी गड्डी ते पहला भी कई बार शक कीता जा चुकिया है ते बाद दे विच जद पिंड वालिआं नूं पता चलिया कि गड्डी नशा वेचण आउंदी है तां पिंड वालिआं चों इक नौजवान इन्हां दे कोल जांदा है, पुछगिछ करदा है, ये गड्डी दा शीशा नीचा करके उसदे नाल बहस करन लग जांदे ने। नौजवान बड़ी चलाकी दे नाल इन्हां दी गड्डी दी चाबी कढ लैंदा है ते इन्हां नूं भज्जण तों रोक लैंदा है। मूहरों भी दो गड्डियां आ जांदियां ने, राह ब्लॉक कीता जांदा है ते इन्हां नूं काबू कर लिया गया है। तां दस दईए कि चंडीगढ़ तों ये मोहाली दे पिंड दुरली दे विच नशा वेचण आए सी तां पिंड वालिआं ने इकट्ठे हो के इन्हां नूं फिल्मी स्टाइल दे विच काबू कर लिया है। दस दईए कि पुलिस मौके ते बुलाई गई, पुलिस दे वल्लों पिंड दे विच रहिंदे इन्हां तस्करां दे साथी उन्हां ते वी कारवाई कीती है ते उन्हां नूं भी राउंड अप कर लिया है। करीब 10 लोकां नूं इसे पिंड दे 10 वसनीकां नूं पुलिस ने इन्हां तस्करां दे नाल राउंड अप कीता है ते हुण पुछगिछ कीती जाएगी। मौके ते साबका सेहत मंत्री बलबीर सिंह सिद्धू भी पहुंचे, उन्होंने मीडिया दे नाल गलबात कीती ते घटना नूं शर्मनाक दसदे हुए ये भी कहा कि नशा तस्करां दे वल्लों पुलिस नूं 10 लख रुपए पर महीने दे दित्ते जांदे सी, हरेक महीने 10 लख रुपए दित्ते जांदे सी ताकि वह आसानी दे नाल तस्करी कर सकन। इन्ना वड्डा बयान दिता है पंजाब दे साबका सेहत मंत्री बलबीर सिंह सिद्धू ने। तां तस्वीरां तुहानूं दिखा रहे हां मोहाली दे पिंड दुरली दीआं जिथे पिंड वालिआं ने फिल्मी स्टाइल दे विच तस्करां नूं काबू कीता है। आओ पिंड वालिआं कोलों जाणदे हां कि उहनां नूं किवें सू लगी कि इह गड्डी दे विच नशा वेचण आए ने। सर नशा तस्कर आने डेली, पहला भी असीं 2-3 वार इनफॉर्मेशन दित्ती आ, पर अज पिंड वाले ने इकट्ठे हो के जी उहदी कार्रवाई अपना फकड़े जी। ਕਿੰਨੇ ਬੰਦੇ ਸੀਗੇ ਜਿਹੜੇ ਲੈਣ ਆਏ ਸੀ ਜਾਂ ਵੇਚ ਰਹੇ ਸੀ, ਕੀ ਕਰ ਵੇਚਦੇ? ਤਾਂ 2-3 ਨੇ ਜੀ ਪੱਕੇ, ਉਹਨਾਂ ਨੂੰ ਅੱਗੇ ਸਪਲਾਈ ਕਰਦੇ ਆ, ਬਾਕੀ ਅੱਧੇ-ਅੱਧੇ ਘੰਟੇ ਬਾਅਦ ਚੇਨ ਟੁੱਟਦੀ ਹੋਣੀ, 10 ਬੰਦੇ 5 ਬੰਦੇ ਕੋਈ ਨਾ ਆਈ ਜਾਂਦੇ ਆ ਜੀ। ਸਰਕਾਰ ਤਾਂ ਕਹਿੰਦੀ ਨਸ਼ਾ ਕਿਵੇਂ ਖਤਮ ਹੋ ਗਿਆ ਕਹਿੰਦੇ ਜਿੰਨੂੰ। ਸਰ ਹੁਣ ਕੀ ਕਰੀਏ ਅਸੀਂ ਤਾਂ ਰਿਪੋਰਟ ਆਪਣਾ 1 ਸਾਲ ਹੋ ਗਿਆ ਡੇਢ, ਅਸੀਂ ਤਾਂ ਕਹਿ ਰਹੇ ਹਾਂ ਸਾਰਾ ਕੁਝ ਹੀ, ਕਾਰਵਾਈ ਕੋਈ ਨਹੀਂ। ਅੱਜ ਅੱਟ ਕੇ ਸਾਨੂੰ ਅੱਕ ਕੇ ਪਿੰਡ ਵਾਲਿਆਂ ਨੂੰ ਇਕੱਠੇ ਹੋ ਕੇ ਅੱਜ ਕਾਰਵਾਈ ਆਪਣਾ ਕਦਮ ਚੱਕਣਾ ਪਏ ਤਾਂ ਆਪਣਾ ਪੁਲਿਸ ਆਈ ਹੈ। ਕਿੰਨੇ ਬੰਦੇ ਫੜੇ ਗਏ ਨੇ ਜਿਹੜੇ ਮੇਨ ਸਪਰਲਰ ਜਾਂ ਲੈਣ ਆਏ ਸੀ, ਕਿਹੜੇ ਫੜੇ? ਸੜ ਮੇਨ ਮੇਨ ਇੱਕ ਫੜਿਆ ਗਿਆ ਜੀ, ਇੱਕ ਫਰਾਰ ਹੋ ਗਿਆ ਜੀ, ਬਾਕੀ ਲੈਣ ਵਾਲੇ ਫੜੇ ਹੋਏ ਆ। ਇੱਕ ਬੰਦਾ ਉਹਦਾ ਜਿਹੜਾ ਸਪਲਾਈ ਕਰਦਾ ਸੀ ਉਹ ਫੜਿਆ। ਇਹ ਇੱਥੋਂ ਬਾਹਰ ਦੇ ਨਹੀਂ ਜਾਂ ਉਹ ਲੋਕਲ ਨੇ ਪਿੰਡ ਦੇ? ਇਹ ਪਤਾ ਨਹੀਂ ਸਰ, ਅਸੀਂ ਜਾਣਕਾਰ ਨਹੀਂ ਆਉਂਦੇ ਡੇਲੀ, ਇਹ ਕੁਝ ਹੈ ਲੋਕਲ ਨੇ? ਹਾਂਜੀ ਬਾਹਰ ਹੋਏ, ਪਿੰਡ ਦੇ ਨਹੀਂ ਹੈ ਜੀ। ਵੇਚਣ ਵਾਲੇ ਲੋਕ? ਵੇਚਣ ਵਾਲੇ ਦਾ ਪਿੰਡ ਦੇ ਆ ਜੀ। ਪਿੰਡ ਦੇ ਆ ਜੀ ਲੋਕਲ ਨੇ? ਅੱਛਾ ਪਿੰਡ ਵਾਲਾ ਰੋਕਦੇ ਨਹੀਂ, ਕਹਿੰਦੇ ਨਹੀਂ ਵੀ ਤਾਂ ਵੇਚੋ ਜਾਂ ਪਿੰਡ ਵਾਲੇ? ਸਰ ਕੀ ਕਰੀਏ ਜੀ, ਹੁਣ ਬੱਚੇ ਆ ਜੀ, ਕੱਲ ਨੂੰ ਕੋਈ ਨਸ਼ਾ ਆਪਣਾ ਨਸ਼ਾ ਕਰਦੇ ਅਸਲਾ ਹੁੰਦਾ ਉਹਨਾਂ ਕੋਲ, ਕਈ ਵਾਰੀ ਗੋਲੀ ਕੋਈ ਕਰ ਦਿੰਦੇ ਅਸੀਂ ਪੁਲਿਸ ਨੂੰ, ਕਰੀਏ ਕਿਤੇ ਕੰਪਲੇਂਟ? ਹਾਂਜੀ ਕਈ ਵਾਰੀ ਕੀਤਾ ਲੇਕਿਨ ਉਹ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ। ਕੁਝ ਮਹੀਨੇ ਪਹਿਲਾਂ ਹੀ ਪਤਾ ਲੱਗਿਆ ਸੀ ਬੰਦੇ ਫੜ ਕੇ ਤੁਸੀਂ ਪੁਲਿਸ ਨੂੰ ਫੜਾਏ ਸੀ। ਹਾਂਜੀ ਸਰ, ਹਾਂਜੀ ਛੱਡ ਦਿੱਤੇ ਜੀ, ਪਰ ਲੈ ਕੇ ਛੱਡ ਦਿੱਤੇ, ਕਹਿੰਦੇ ਬਾਥਰੂਮ ਦੇ ਬਾਨੇ ਭੱਜ ਗਏ। ਅੱਛਾ ਅੱਛਾ, ਹੁਣ ਜਦੋਂ ਇਹ ਫੜੇ ਗਏ ਨੇ ਇਹਨਾਂ ਕੋਲ ਕੁਝ ਬਰਾਮਦ ਹੋਇਆ, ਕੋਈ ਨਸ਼ਾ ਨੁਸ਼ਾ ਸੀਗਾ ਜਦੋਂ ਫੜੇ ਗਏ ਨੇ? ਸਰ ਲੈਟਰ ਪੰਨੀਆਂ ਕਾਫੀ ਕਾਗਜ਼ ਪੱਤਰ ਬਰਾਮਦ ਹੋਇਆ ਜੀ। ਹਾਂਜੀ ਗੱਡੀ ਫੜੀ ਗਈ ਆ, ਉਹਦਾ ਜੀ ਨੰਬਰ ਹੋਰ ਹੈ ਜੀ, ਆਰਸੀ ਹੋਰ ਹੈ ਜੀ, ਉਹ ਚ ਵਿੱਚੋਂ ਸਮਾਨ ਫੜਿਆ ਗਿਆ। ਹਾਂਜੀ ਹਾਂਜੀ ਹਾਂਜੀ, ਨਹੀਂ ਐਵੇਂ ਘੁੰਮਦੇ, ਗੁਰਦੁਆਰਾ ਸਾਹਿਬ ਇੱਥੇ ਆਂਗਨਵਾੜੀ ਹੈ ਜੀ, ਇੱਥੇ ਲੇਡੀਆਂ ਦਾ ਵੀ ਆਣਾ ਤੰਗ ਹੋਇਆ ਜੀ, ਬੱਚੇ ਨਹੀਂ ਆਉਂਦੇ ਆਂਗਨਵਾੜੀ ਚ, ਗੁਰਦੁਆਰੇ ਸਾਹਿਬ ਚ ਨਹੀਂ ਆਉਂਦੀ, ਲੇਡੀਜ਼ ਨਹੀਂ ਆਉਂਦੀ, ਬੜਾ ਤੰਗ ਕੀਤਾ ਹੋਇਆ। ਅੱਗੇ ਕਰਿਆਨੇ ਦੀ ਦੁਕਾਨ ਹੈ ਜੀ ਸਾਰਾ, ਇੱਕ ਲੇਡੀਜ਼ ਆਈ ਆਪਣੇ ਘਰ ਵਾਲਾ ਜਿਹੜਾ ਨਸ਼ਾ ਤਸਕਰ ਇੱਥੇ ਸਪਲਾਈ ਕਰਦਾ ਜੀ, ਉਹਦੀ ਮਦਦ ਤੇ ਆਈ ਹੈ ਜੀ। ਉਦੋਂ ਅਸੀਂ ਜਿਹੜੇ ਫੜੇ ਹੋਏ ਸੀ ਸਾਰੇ ਇਕੱਠੇ ਹੋ ਗਏ ਪਿੰਡ ਵਾਲੇ ਨੇ, ਉਹਨਾਂ ਤੇ ਅੱਗੇ ਹੱਥ ਚੱਕਿਆ ਜੀ, ਜਬਰਦਸਤੀ ਕਹਿੰਦੇ ਮੇਰੇ ਭਰਾ ਨੂੰ ਫੜਿਆ, ਕਹਿੰਦੇ ਮੇਰਾ ਘਰ ਵਾਲਾ ਜੀ, ਉਹਦਾ ਭਰਾ ਵੀ ਹੈ ਮਟੌਰ ਪਿੰਡ ਤੋਂ ਹੈ ਜੀ, ਤੇ ਉਹਦਾ ਘਰ ਵਾਲਾ ਸੁਖਵੀਰ ਸਿੰਘ ਹੈ ਜੀ। ਕਾਫੀ ਦੇਰ ਤੋਂ, ਇਹ ਤਾਂ ਮਤਲਬ 3-4 ਸਾਲ ਤੋਂ ਹੋ ਗਏ ਜੀ, 2-3 ਵਾਰ ਅੰਦਰ ਵੀ ਜਾਏ ਕੋਈ ਅਸਰ ਨਹੀਂ ਜੀ, ਸਰਕਾਰ ਬਦਲੀ ਨਹੀਂ, ਫਰਕ ਪਿਆ ਕੋਈ ਜੀ? ਕੋਈ ਨਹੀਂ, ਜਿਉਂਦਾ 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 ਤਿਉਂ ਹੈ ਜੀ, ਸਰਕਾਰ ਆ ਇਹਦਾ ਨਸ਼ਾ ਵੱਧ ਗਿਆ ਜੀ, ਹੁਣ ਤਾਂ ਹੀ ਸਾਰੇ ਆਮ ਹੋ ਗਏ, ਪਹਿਲਾਂ ਚੋਰੀ ਚੁੱਪ ਕੇ ਕਰਦੇ ਸੀ, ਛਾਤੀ ਦੇ ਹੱਥ ਮਾਰ ਕੇ ਕਹਿੰਦੇ, ਕਹਿੰਦੇ ਅਸੀਂ ਸਰਕਾਰ ਨੂੰ ਅਸੀਂ ਤਾਂ ਹੀ ਵੇਚੂ ਕਹਿੰਦੇ ਅਸੀਂ ਤਾਂ। ਪਹਿਲੀ ਗੱਲ ਤਾਂ ਮੈਂ ਆਪਣੇ ਜਿਹੜੇ ਇਸ ਮਿੰਟ ਦੇ ਨੌਜਵਾਨ ਸਾਥੀ ਦੇ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਇਹਨਾਂ ਨੇ ਇੱਕ ਬਹੁਤ ਹੀ ਦਲੇਰੀ ਵਾਲਾ ਇੱਕ ਬਹੁਤ ਹੀ ਵਧੀਆ ਕਦਮ ਚੁੱਕਿਆ ਕਿ ਅੱਜ ਸਮੁੱਚੇ
पंजाब दे विच इस तरह की अवेयरनैस जी बढ़ रही है इस गल की। मैं कल भी एक वीडियो देखी जिते बहुत सारे लेडीज ने बकायदा एक टीम बना के पिंड पहला देना शुरू किया है। जिन्नी देर साढ़े नौजवान पिंड के साथी नहीं उठते उन असं माड़े आंसर काबू नहीं कर सकते। और इन्होंने आ बड़ा वाला उपराला किया, मैं ये बधाई देना इन्होंने। दूजी गल ये कि सरकार जिहड़ी कहती सी नशे नूं असीं 24 घंटे खत्म कर देंगे, अजे नशा इन्ना फैल चुका है कि भी घर घर तक नशा होम डिलीवरी होने लग गई। सुनते होंगे सी कदे आपां भी आपां दुध पाउण वास्ते बंदा जांदा पिंड चों तां दुध लैके आउंदा ते घर घर दुध पा के आउंदा, ते अज नशा घर घर सप्लाई होने लग गया। और अज 7-8 बंदे यानी कि इदां दा पूरा गैंग जिहड़ा कि एक नगर दे विच घर घर नशा वरताउण दी कोशिश कर रहा सी इन्हां ने फड़िया है। ते एक बड़ी मंदभागी गल है कि उत्थे एक पुलिस अफसर दे बकायदा उन्होंने सामने शरम कहा भी 10 लाख रुपया असीं दिंदे महीने का, तो एदू माड़ी की गल इट मीन कि जो कुछ नशा बिक रहा होगा ये बिड़ी भुगतना बिक रहा है। और मैं इस गल चाहना मैं तुहाड़े राही सीएम साहब नूं खास करके DGP साहब नूं बेनती करनी चाहना कि तुसीं इस मामले की निरपक्ष इनकुआरी कराओगे। पहली गल जिहड़ा इत्थे पुलिस अफसर दा नां कोड किया गया है उन्हूं बगैर इत्थों बदलिया जाए, और बदल तो बाद जिहड़ा एक केस हैगा बजाए इत्थों दी पुलिस नूं इह सीए स्टाफ नूं दित्ता जाए किसी जां विजिलेंस नूं दित्ता जाए ताकि इहदी पूरी जिहड़ी तहकीकात आ जड़ तक कीती जाए। तो जिहड़े असल मुरजम ने जिहड़े इहदे पिछे चेहरे ने जिहड़े बहुत वड्डे समगलर जिहनूं आपां कहिंदे आ वी ओह उहनां नूं नंगा कीता जाए। सिद्धू साहब गल इह नहीं नशा कहिंदे वी 2 साल तों गया, नशा तां 4 साल तों चलदा। उह कहिंदे वी सिर्फ असीं नशा बंद होण नूं लै के तां दूजी सरकार बनाई थी ਤੇ ਬਦਲਿਆ ਕੀ ਆ ਸਾਨੂੰ ਤਾਂ ਕਹਿੰਦੇ ਸੀ ਉਹੀ। ਦੇਖੋ ਤੁਹਾਡੀ ਗੱਲ ਮੈਂ 100% ਸਹਿਮਤ ਹਾਂ, ਨਸ਼ਾ ਕਿਸੇ ਅੱਜ ਦਾ ਨਹੀਂ ਚੱਲਣਾ, ਨਸ਼ਾ ਤਾਂ ਜੋ ਸਰਕਾਰਾਂ ਬਦਲੇ ਬਣਦਾ ਚੱਲਦਾ ਆ ਰਿਹਾ ਸੀ, ਲੇਕਿਨ ਨਸ਼ੇ ਦਾ ਸਟਾਈਲ ਬਦਲ ਗਿਆ। ਜਿਹੜਾ ਪਹਿਲਾਂ ਕੋਈ ਫੀਮ ਖਾਂਦੇ ਸੀ ਜਾਂ ਕੋਈ ਭੁੱਖੀ ਪੋਸਤ ਖਾਂਦੇ ਸੀ ਉਹ ਲੋਕੀ ਕੰਮ ਕਰਦੇ ਸੀ, ਅੱਜ ਜਿਹੜਾ ਸਿੰਥੈਟਿਕ ਨਸ਼ਾ ਜਿਹੜਾ ਕਿ ਸਾਡੇ ਬੱਚਿਆਂ ਵਾਸਤੇ ਬਹੁਤ ਘਾਤਕ ਹੈ, ਜਿਹੜਾ ਕਿ ਸਾਡੇ ਇਹ ਲੋਕ ਜਿਹਨਾਂ ਲੋਕਾਂ ਨੇ ਸ਼ੁਰੂ ਕੀਤਾ ਹੈ, ਮੈਂ ਤਾਂ ਕਹਿੰਦਾ ਉਹਨਾਂ ਸਾਰਿਆਂ ਨੂੰ ਜੜ ਫਰੋੜਨੀ ਚਾਹੀਦੀ ਆ, ਜੜ ਫਰੋੜ ਕੇ ਤਾਂ ਕਿ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ। ਔਰ ਦੂਜੀ ਗੱਲ ਜਿਹੜੀ ਹੈਗੀ ਹੈ ਕਿ ਅੱਜ ਜਿਹੜੀ ਅੱਜ ਇਹਨਾਂ ਨੇ ਕੰਮ ਕੀਤਾ ਇਹ ਸ਼ਲਾਘਾਯੋਗ ਹੈ। ਮੈਂ ਇਹਦੀ ਇਸ ਤਰ੍ਹਾਂ ਸਰਕਾਰ ਨੂੰ ਇਹਦੇ ਕਟਹਿਰੇ ਖੜੇ ਕਰਦਾ ਕਿ ਬਿਲਕੁਲ ਚੰਡੀਗੜ੍ਹ ਦੇ ਨੱਕ ਦੇ ਥੱਲੇ ਇਹ ਕੰਮ ਹੋ ਰਿਹਾ ਜਿਹੜਾ ਬੜਾ ਮੰਦਭਾਗ ਹੈ। ਸਾਰੀ ਪਿੰਡ ਪਹੁੰਚੋ ਉਸ ਮੁੰਡੇ ਵੀ ਫੜੇ ਨੇ, ਕਹਿੰਦੇ ਇੱਥੇ ਨਸ਼ਾ ਸ਼ਰੇਆਮ ਵਿਕਦਾ ਹੈ, ਮੌਕੇ 'ਤੇ ਆਏ ਹੋ, ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਕਿੰਨੇ ਮੁੰਡਿਆਂ ਨੂੰ ਜਿਹੜਾ ਫੜਿਆ ਗਿਆ? ਬੇਸਿਕਲੀ ਅਸੀਂ 4-1 ਜਦੋਂ ਮੈਨੂੰ ਇਹਦਾ ਕਰਮਜੀਤ ਦਾ ਅਤੇ ਆ ਮੁੰਡਾ ਪ੍ਰਦੀਪ ਦਾ ਫੋਨ ਆਇਆ ਸੀਗਾ ਵੀ ਕੀ ਕਹਿੰਦੇ ਤੁਸੀਂ ਵੀ ਸਾਡੇ ਪਿੰਡ ਕੋਈ ਬੰਦੇ ਆਏ ਆ ਉਹਨਾਂ ਨੂੰ ਅਸੀਂ ਘੇਰਿਆ ਹੋਇਆ ਵੀ ਤੁਸੀਂ ਪਹੁੰਚੋ। ਅਸੀਂ ਉਸ ਰਿਗਾਰਡ ਦੇ ਵਿੱਚ ਪਹਿਲਾਂ SHO ਸਾਹਿਬ ਕੀ ਕਹਿੰਦੇ SHO ਐਰੋ ਸਿਟੀ ਅਤੇ ਮੈਂ ਕੀ ਕਹਿੰਦੇ ਅਸੀਂ ਮੌਕੇ 'ਤੇ ਪੁੱਜੇ ਅਤੇ ਜਿਹੜੇ ਜਿਹੜਿਆਂ 'ਤੇ ਇਹਨਾਂ ਨੂੰ ਸ਼ੱਕ ਵੀ ਸੀ ਉਹ ਸਾਰੇ ਦੇ ਸਾਰੀ ਸਰਚ ਕਰਕੇ ਅਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਗੱਡੀ ਵੀ ਕਿੰਨੇ ਕੋਲ? ਹਾਂ ਗੱਡੀ ਉਹ ਵੀ ਲੈ ਕੇ ਚੱਲੇ ਹਾਂ, ਸਾਰਾ ਕੁਛ ਵੈਰੀਫਾਈ ਕਰਕੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਨਹੀਂ ਬੰਦੇ ਅਸੀਂ ਸਾਰੇ ਤਕਰੀਬਨ ਹੈ, ਇੱਕ ਕੋਈ ਅਵਤਾਰ ਸਿੰਘ ਇਹ ਕਹਿ ਰਹੇ ਆ ਜਿਹੜੇ ਵੀ ਉਹ ਕੀ ਕਹਿੰਦੇ ਉਹਨੂੰ ਵੀ ਅਸੀਂ ਲੈਣ ਗਈ ਹੋਈ। ਕਿੰਨੇ ਰਾਉਂਡ ਅਪ ਕਿੰਨੇ ਜਾਂ ਇਹਦੇ ਵਿੱਚ ਰਸ ਲੈਣੇ ਜਾਂ ਕੀ ਹੋਣ? ਇਹ ਅਸੀਂ ਟੋਟਲ ਮੇਰੇ ਖਿਆਲ 4-7-8-9 ਟੋਟਲ ਅਸੀਂ ਬੰਦੇ ਰਾਉਂਡ ਅਪ ਕੀਤੇ ਆ ਜਿਸੇ ਪਿੰਡ ਤੋਂ। ਇਹ ਸਰ ਪਿੰਡ ਦੇ ਨੇ ਜਿਹੜੇ 8-9 ਜਾਂ ਇਹਦੇ ਵਿੱਚ ਇਹਦੇ ਵਿੱਚ ਕੁਛ ਕੁ ਪਿੰਡ ਦੇ ਵੀ ਹੈ ਜਿੱਦਾਂ ਕੀ ਕਹਿੰਦੇ ਅਵਤਾਰ ਦੀ ਵਾਈਫ ਅਤੇ ਉਹਦਾ ਬੇਟਾ ਅਤੇ ਉਹਨਾਂ ਬਾਕੀ ਵੀ ਜਿਹੜੇ ਹੈ ਕੁਛ ਇੱਕ ਮੁੰਡਾ ਹੋਰ ਹੈ ਸਤਵੀਰ ਅਤੇ ਬਾਕੀ ਜਿਹੜੇ ਕੁਛ ਬਾਹਰੋਂ ਵੀ ਹੈ। ਨਸ਼ਾ ਸਰ ਨਸ਼ਾ ਤਸਕਰ ਕਹਿੰਦੇ ਨੇ ਵੀ ਬਰਾਮਦਗੀ ਹੋਈ ਇਹਨਾਂ ਕੋਲ, ਕਹਿੰਦੇ ਨਸ਼ਾ ਲੈਣ ਆਏ ਸੀਗੇ ਜੀ। ਹੁਣੇ ਇਹਦੇ ਤੁਹਾਨੂੰ ਦੱਸ ਸਾਰਾ ਕੁਛ ਅਸੀਂ ਮੀਡੀਆ ਰਾਹੀਂ ਬਰੀਫ ਕੀਤਾ ਜਾਊਗਾ। ਠੀਕ ਹੈ।